खबर अमृतसर तो है जिथे एक अजिहा हैरान करन वाला मामला सामने आया है जिसनू जान के तुहाडे भी होश उड जाणगे। जिथे एक नौजवान ने अपना प्यार हासिल करन लई कुदरत दे खिलाफ जाके अपना लिंग तक बदलवा लिया, पर हुण उसका प्रेमी उसनू अपनाउण तो इनकार कर रहा है। की है पूरा मामला, वेखो ये रिपोर्ट। गैर कुदरती प्यार पिया महंगा, प्रेमी दे कहन ते बदलवाया लिंग, पर प्यार नहीं चढ़िया प्रवाह। पुलिस थाने च इंसाफ दी गुहार लेके पहुंची एक कुड़ी है रवि उर्फ रिया चट्टी। नाम सुन के तुहानु भी हैरानी हुई होगी के रवि एक यहो जा ना है रवि। जी हाँ, यही है इस दे प्यार दी कौड़ी सच्चाई। रिया जट्टी पहला मुंडा सी, तेज दा ना सी रवि, पर इस दे सहालत लई जिम्मेवार है इस दा प्रेमी अर्जुन, जिस दे प्यार नू हासिल करन लई इसने अपना लिंग तक बदलवा लिया, पर प्यार ना मिलिया ते पल्ले पई प्रेमी दी बेवफाई। अर्जुन ते रवि दी मुलाकात 3 साल पहला एक जागरण च हुई सी, जिथों पहला तुहां दी दोस्ती हुई जो हौली हौली प्यार च बदली, फिर दोहा ने गैर कुदरती संबंध भी बनाए। रिया दा इल्जाम है कि अर्जुन ने उस दे नाल व्याह करवाउण दा वादा कीता, इस शर्त कीता कि ओ अपना पहला लिंग बदलवावे, जिस तो बाद रवि ने डॉक्टरी इलाज दी मदद नाल अपना लिंग बदलवा लिया ते अर्जुन ने उस नू ना दिता रिया जट्टी। पर फिर अर्जुन दा मन बदल गया ते उसने रिया नाल ਵਿਆਹ ਕਰਵਾਉਣ ਤੋਂ ਇਨਕਾਰ ਵੀ ਕਰ ਦਿੱਤਾ। ਮੇਰਾ ਨਾਮ ਪਹਿਲਾਂ ਰਵੀ ਸੀ ਤੇ ਜੈਂਡਰ ਚੇਂਜ ਕਰਨ ਤੋਂ ਬਾਅਦ ਇਹਨੇ ਮੇਰਾ ਨਾਮ ਰੱਖਿਆ ਰੀਆ ਜੱਟੀ। ਹਾਂਜੀ, ਕੀ ਹੋਇਆ ਜੀ, ਦੱਸੋ ਸਾਨੂੰ। ਇਹ ਮੁੰਡਾ ਹੈ ਅਲੀਆਲ ਰਾਈਆਂ ਤੋਂ, ਜਿਹਦਾ ਨਾਮ ਹੈ ਅਰਜੁਨ ਕੁਮਾਰ, ਤੇ ਝਾਕੀਆਂ 'ਚ ਕੰਮ ਕਰਦਾ ਸੀ। ਮਤਲਬ ਕਿ ਇਹਦੇ ਫਰੈਂਡ ਨੇ ਸਾਡੀ ਮੁਲਾਕਾਤ ਕਰਾਤੀ, ਫਿਰ 3 ਸਾਲ ਤੋਂ ਅਸੀਂ ਰਿਲੇਸ਼ਨਸ਼ਿਪ 'ਚ ਆ, ਅਤੇ ਮਤਲਬ ਕਹਿੰਦਾ ਜੈਂਡਰ ਚੇਂਜ ਕਰਾ ਲਾ, ਮੈਂ ਤੇਰੇ ਨਾਲ ਵਿਆਹ ਕਰੂੰਗਾ, ਸਾਰੀ ਜ਼ਿੰਦਗੀ ਤੇਰੇ ਨਾਲ ਕੱਟੂੰਗਾ। ਇਹਦੇ ਘਰਦਿਆਂ ਨੇ ਵੀ ਮੈਨੂੰ ਐਕਸੈਪਟ ਕੀਤਾ। ਹੁਣ ਪਿੰਡ 'ਚ ਮੈਂ ਜਿਹਦੇ ਕੋਲ ਵੀ ਮਦਦ ਮੰਗਾਂ, ਜਿਹਨੂੰ ਵੀ ਫੋਨ ਕਰਾਂ, ਉਹਨੂੰ ਇਹ ਕਹਿ ਕੇ ਮੇਰੀ ਬੇਇੱਜ਼ਤੀ ਕਰ ਦਿੰਦਾ ਵੀ ਇਹ ਮੁੰਡਾ ਵਾ। ਪਰ ਹੁਣ ਮੁੰਡੇ ਤੋਂ ਮੈਨੂੰ ਜੈਂਡਰ ਚੇਂਜ ਤਾਂ ਇਹਨੇ ਮੇਰਾ ਕਰਵਾਇਆ, ਜ਼ਿੰਦਗੀ ਇਹਨੇ ਮੇਰੀ ਬਰਬਾਦ ਕੀਤੀ ਆ। ਹੁਣ ਮੈਨੂੰ ਅਪਣਾਵੇ, ਮੇਰੀ ਇਹੋ ਮੰਗ ਹੈ ਇਹਦੇ ਪਿੰਡ ਕੋਲੋਂ ਵੀ ਅਤੇ ਕਾਨੂੰਨ ਕੋਲੋਂ ਵੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਉਧਰ ਇਸ ਮਾਮਲੇ ਦੇ ਵਿੱਚ ਮਿਲੀ ਸ਼ਿਕਾਇਤ ਤੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਰਿਆ ਦੇ ਇਲਜ਼ਾਮਾਂ ਦੀ ਪੜਤਾਲ ਕੀਤੀ ਜਾਵੇਗੀ ਤੇ ਰਿਆ ਦੀ ਡਾਕਟਰੀ ਰਿਪੋਰਟਾਂ ਦੀ ਜਾਂਚ ਮਗਰੋਂ ਜੇ ਰਿਆ ਦੇ ਇਲਜ਼ਾਮ ਸਹੀ ਪਾਏ ਗਏ ਤਾਂ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸਾਡੇ ਕੋਲ ਇੱਕ ਦਰਖਾਸਤ ਆਈ ਹੈ ਰਿਆ ਜੱਟੀ ਵਾਸੀ ਬੁਦਲੀ ਘਰ ਵੱਲੋਂ, ਜਿਹਨੇ ਅਰਜਨ ਕੁਮਾਰ ਦੇ ਉੱਤੇ ਐਲੀਗੇਸ਼ਨ ਲਗਾਏ ਨੇ ਵੀ ਇਹਨਾਂ ਦੀ ਆਪਸ ਦੇ ਵਿੱਚ 3 ਸਾਲ ਤੋਂ ਰਿਲੇਸ਼ਨ ਸੀਗਾ ਅਤੇ ਇਹ ਜਗਰਾਤਿਆਂ ਦੇ ਵਿੱਚ ਕੰਮ ਵਗੈਰਾ ਕਰਦੇ ਸੀਗੇ, ਅਤੇ ਹੁਣ ਅਰਜਨ ਕੁਮਾਰ ਦੇ ਕਹਿਣ ਦੇ ਉੱਤੇ ਰਿਆ ਜੱਟੀ ਜਿਹਦਾ ਰੀਅਲ ਨੇਮ ਰਵੀ ਹੈ, ਉਹਨੇ ਆਪਣਾ ਜਿਹੜਾ ਪ੍ਰਾਈਵੇਟ ਪਾਰਟ ਹੈ ਉਹ ਟ੍ਰਾਂਸਪਲਾਂਟ ਕਰਾਇਆ ਹੈਗਾ, ਅਤੇ ਹੁਣ ਇਹ ਅਰਜਨ ਕੁਮਾਰ ਉਹਦੇ ਨਾਲ ਰਿਲੇਸ਼ਨ ਦੇ ਵਿੱਚ ਰਹਿਣ ਨੂੰ ਤਿਆਰ ਨੇ। ਅਸੀਂ ਇਹਦੇ 'ਚ ਇਨਵੈਸਟੀਗੇਸ਼ਨ ਕਰਾਂਗੇ, ਹੁਣ ਪ੍ਰੋਪਰ ਦੋਨੋਂ ਸਾਈਡਸ ਦੇ ਸਟੇਟਮੈਂਟਸ ਲਵਾਂਗੇ ਅਤੇ ਪ੍ਰੋਪਰ ਹਸਪੀਟਲ ਤੋਂ ਰਿਕਾਰਡ ਵਗੈਰਾ ਲਵਾਂਗੇ ਵੀ ਹੋਇਆ ਕੀ ਆ ਐਕਚੁਅਲੀ। ਬਹਿਰਾਲ ਹਾਲ ਦੀ ਘੜੀ ਰਿਆ ਦੇ ਇਲਜ਼ਾਮ ਸਹੀ ਜਾਪ ਰਹੇ ਨੇ, ਪਰ ਮਾਮਲੇ ਦੀ ਅਸਲ ਸੱਚਾਈ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕੇਗੀ ਕਿ ਆਖਰ ਕਿਉਂ ਅਰਜੁਨ ਨੇ ਇਸ ਨਾਲ ਬੇਵਫਾਈ ਕੀਤੀ ਤੇ ਅਰਜੁਨ ਵਾਕਈ ਬੇਵਫਾ ਹੈ ਤਾਂ ਕਿਸੇ ਦੀ ਜ਼ਿੰਦਗੀ ਨਾਲ ਅਜਿਹਾ ਖਿਲਵਾੜ ਕਰਨ ਲਈ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅੰਮ੍ਰਿਤਸਰ ਤੋਂ ਮਨਿੰਦਰ ਮੋਂਗਾ ਦੇ ਨਾਲ ਬਿਊਰੋ ਰਿਪੋਰਟ, PTC ਨਿਊਜ਼।